जिंदाबाद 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 वित्त मंत्री मुर्दाबाद गिरफ्तारी पंजाब पुलिस वालों पंजाब यूटी मुलाजमान नूं मुर्दाबाद मुलाजमान नूं गिरफ्तार करते हुए पंजाब यूटी मुलाजम सांझा फ्रंट वालों अज मनप्रीत बादल नूं कालियां झंडियां दिखाउणियां सी जिस दे मद्देनज़र पंजाब पुलिस वालों पंजाब यूटी मुलाजम सांझा फ्रंट के मेन आगुआं नूं गिरफ़्तार किया गया। सैकड़ों की गिनती विच गिरफ़्तारियां पुलिस भर के गिरफ़्तार करके साढ़े साथियों नूं लिजांदी हुई वड्डे पद्धर ते गिरफ़्तारियां अज पुरानी पेंशन बहाली कमेटी वालों दिते सदे ते पटियाला विखे मनप्रीत बादल जिसने झंडा लहराना सी 26 जनवरी ते उहदे विरोध वजो उन्होंने कालियां झंडियां दिखाउणियां सी पर मौके ते पटियाला प्रशासन ने सानू गिरफ़्तार करके इत्थे भुंदरहेड़ी थाने विच लै आए पर असीं इस मनप्रीत बादल दा विरोध करदे हाँ क्योंकि इसने 5 साल विच सानू लारे ही दित्ते ने जदकि आप 4-4, 5-5 पेंशन लै रहे ने। सानू कदे भी साडी जिहड़े मंग पत्र दित्ते सी जांदे सीगे उहनां ते कोई सुनवाई नहीं हुई। साडे जदों भी असीं इहनां नूं कोई मीटिंग दा सद्दा दित्ता सी मीटिंगां ते मीटिंगां बार बार मीटिंगां ते मीटिंगां दे रहे सी पर सानू कोई भी साडे इहनां ने कोई साडे हत्थ पल्ले कोई इहनां ने सिरे नहीं लाई गल। इस करके असीं मनप्रीत बादल दा विरोध करदे हां ते आउण वाले समें विच असीं इहनां नूं वोटां विच भी इहनां दा विरोध करांगे। जा के पंजाब यूटी मुलाजम ते संघर्ष कमेटी वल्लों लीके प्रोग्राम ते लागू करते हां। अज पटियाले जिले के मुलाजमान ने वित्त मंत्री पंजाब नूं काले झंडे दिखा के अपना रोस प्रदर्शन करना ते पर पुलिस प्रशासन वल्लों उन्हां मुलाजमां ते पेंशनरां नूं गिरफ़्तार करके भुंदरहेड़ी थाने दे विच लिआंदा गया गा जिथे वह मुलाजम ने सरकार के खिलाफ अपना रोस प्रदर्शन कर रहे हैं। उत्थे मंग कर रहे हैं कि पिछले समय च जो पंजाब सरकार ने होंद च आउण तों पहलां वादे कीते ते कच्चे कामे पक्के करन दा पुरानी पेंशन लागू करन दा मान पत्ते ते कम करदे वर्करां नूं गुजारे जोगी तनखाह देण दा वो लागू नहीं हुए जिस करके मुलाजमां विच भारी रोस ते बेचैनी पाई जा रही है जिहदा प्रगटावा अज जिले पटियाले दे मुलाजमां ने कीता गा। अज पंजाब अते यूटी मुलाजम अते पेंशनर सांझा फ्रंट वल्लों पंजाब दे दो जिलियां पटियाले विखे मनप्रीत बादल नूं अते जलंधर विखे पंजाब दे मुख्यमंत्री चरणजीत सिंह चन्नी नूं काले झंडे विखा के रोस दा प्रगटावा किया जाना सी। इस रोस प्रगटावे दे पिछे कारण यह है कि लगातार मुलाजम पिछले 4.5 साल संघर्षां दे मैदान दे विच रहे ते उह संघर्षां दे विचों लगातार मीटिंगां दा दौर चलिया समुचे पंजाब दे मुलाजमां नाल कच्चे अध्यापकां नाल कच्चे मुलाजमां नाल आशा वर्कर नाल मिड डे मील नाल वख-वख तरहां दे लारेबाजी कीती गई पंजाब दी सरकार वल्लों परंतु जिन्हें भी ऐलान किए जिन्हें भी उन्हां नाल वादे किए उन्हां वादियां दे विचों एक भी वादा वफा नहीं होया। अज असीं देख रहे हां कि सचमुच लोग जिहड़े हैं अपनियां मंगां नूं मनवाउण दे लई हर सचमुच ही लोग रोके आए ने चंडीगढ़ दे विचों उत्थे टेंट लाए गए उन्हां वल्लों अपनियां मंगां नूं मनवाउण वास्ते संघर्ष किया गया परंतु कच्चे अध्यापकां नूं सिर्फ लारा लाया गया कच्चे मुलाजम 36,000 पंजाब दे कच्चे मुलाजमां नूं पक्के करन दे बोर्ड ने जिहड़े कल्ली पंजाब दी कंध रंग दित्ती गई फ्लैक्सां लगा दित्तियां गईयां परंतु उहदे विच्चों इक वी मुलाजम पक्का नहीं किया गया। इहदे नाल ही पंजाब दे मुलाजमां नूं जिथे पे कमीशन दिता उत्थे उहदे नाल नाल बहुत सारे तरहां दे जिहड़े भत्ते ने उह कट लए गए ने उन्हां दी तनखाह कटौती की गई है।
ਇਹ ਪਿਛਲੇ ਪੌਣੇ 5 ਸਾਲ ਦਾ ਜਿਹੜਾ ਸਮਾਂ ਹੈ ਪੰਜਾਬ ਦੇ ਮੁਲਾਜ਼ਮ ਲਗਾਤਾਰ ਸੜਕਾਂ ਦੇ ਉੱਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਰਹੇ ਉਹਦੇ ਇਹ ਇਸ ਤਰ੍ਹਾਂ ਦੇ ਲਾਰੇਬਾਜ਼ੀ ਇਸ ਤਰ੍ਹਾਂ ਦੀ ਧੋਖੇਬਾਜ਼ੀ ਕਰਨ ਤੋਂ ਬਾਅਦ ਪੰਜਾਬ ਅਤੇ ਯੂਟੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਅੱਜ ਪਟਿਆਲੇ ਵਿਖੇ ਮਨਪ੍ਰੀਤ ਬਾਦਲ ਮੁੱਖ ਵਿੱਤ ਮੰਤਰੀ ਨੂੰ ਕਾਲੇ ਝੰਡੇ ਰੋਸ ਵਜੋਂ ਦਿਖਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਪਰੰਤੂ ਪ੍ਰਸ਼ਾਸਨ ਵੱਲੋਂ ਉਹ ਜਦੋਂ ਅਸੀਂ ਉੱਥੇ ਜਾ ਰਹੇ ਸੀ ਤਾਂ ਸਾਨੂੰ ਗ੍ਰਿਫਤਾਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਥੀ ਨੇ ਉਹ ਗ੍ਰਿਫਤਾਰ ਕੀਤੇ ਗਏ ਨੇਗੇ ਇਸ ਸਰਕਾਰ ਦੀ ਇਸ ਨਲਾਇਕੀ ਦੀ ਇਸ ਕਾਰਵਾਈ ਦੀ ਅਸੀਂ ਸਖ਼ਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹੋਏ ਅੱਜ ਦੇਖੋ 26 ਜਨਵਰੀ ਦਾ ਦਿਹਾੜਾ ਜਿਹੜਾ ਗਣਤੰਤਰ ਦਿਵਸ ਦਾ ਦਿਹਾੜਾ ਹੈਗਾ ਗਣਤੰਤਰ ਦਿਵਸ ਵਾਲੇ ਦਿਨ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਦਵਾ ਕੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਸੋ ਸਮੁੱਚੇ ਪੰਜਾਬ ਦੇ ਮੁਲਾਜ਼ਮ ਸਾਥੀਓ ਇਹ ਆਪਾਂ ਗੱਲ ਸਮਝ ਲਈਏ ਕਿ ਵੋਟਾਂ ਪਾਉਣ ਤੋਂ ਪਹਿਲਾਂ ਪੌਣੇ 5 ਸਾਲ ਦਾ ਆਪਣਾ ਜਿਹੜਾ ਇਤਿਹਾਸ ਹੈ ਜੋ ਸਾਡੇ ਨਾਲ ਲਾਰੇਬਾਜ਼ੀ ਧੋਖੇਬਾਜ਼ੀ ਗੁੰਡਾਗਰਦੀ ਕੀਤੀ ਹੈ ਸਰਕਾਰ ਨੇ ਉਹਦਾ ਆਪਾਂ ਨੇ ਜਵਾਬ ਲੈਣਾ ਹੈਗਾ ਹੁਣ ਭਾਜੀ ਮੋੜਨ ਦਾ ਸਮਾਂ ਹੈਗਾ ਇਹਨਾਂ ਨੂੰ ਆਉਣ ਵਾਲੀਆਂ ਵੋਟਾਂ ਦੇ ਵਿੱਚ ਭਾਜੀ ਮੋੜਨੀ ਪੈਣੀ ਹੈ ਤਾਂ ਇਹਨਾਂ ਦਾ ਜਿਹੜਾ ਹੈਗਾ ਦਿਮਾਗ ਦਰੁਸਤ ਹੋਊਗਾ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਪੰਜਾਬ ਦੇ ਮੁਲਾਜ਼ਮ ਡਿਊਟੀ ਮੁਲਾਜ਼ਮ ਫਰੰਟ ਦੇ ਝੰਡੇ ਹੇਠ ਵਿੱਤ ਮੰਤਰੀ ਮਨਪ੍ਰੀਤ ਬਾਦਲ ਦਾ ਵਿਰੋਧ ਕਰਨ ਵਾਸਤੇ ਆਏ ਸੀ ਕਾਲੇ ਝੰਡੇ ਲੈ ਕੇ ਕਿਉਂਕਿ ਮੁਲਾਜ਼ਮਾਂ ਦੇ ਅੰਦਰ ਬਹੁਤ ਭਾਰੀ ਰੋਸ ਹੈ ਸਰਕਾਰ ਦੇ ਖਿਲਾਫ ਜਿਹੜੀ ਇਹ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਮੁਲਾਜ਼ਮਾਂ ਨੂੰ ਆਸ ਸੀ ਵੀ ਹੁਣ ਜਾਂਦੇ ਹੋਏ ਸਾਡੇ ਜਿਹੜੇ ਕੱਚੇ ਕਾਮੇ ਨੇ ਉਹ ਪੱਕੇ ਕੀਤੇ ਜਾਣਗੇ ਸਾਡੇ ਮੁਲਾਜ਼ਮਾਂ ਨੂੰ ਜੋ ਬੈਨੀਫਿਟ ਬਣਦੇ ਨੇ ਉਹਨਾਂ ਦੇ ਤਨਖਾਹਾਂ ਦੇ ਪੇ ਕਮਿਸ਼ਨ ਦੇ ਉਹ ਦਿੱਤੇ ਜਾਣਗੇ ਪਰੰਤੂ ਇਸ ਘਟੀਆ ਸਰਕਾਰ ਨੇ ਇਸ ਘਟੀਆ ਵਿੱਤ ਮੰਤਰੀ ਨੇ ਸਾਡੇ ਮੁਲਾਜ਼ਮਾਂ ਨੂੰ ਬੈਨੀਫਿਟ ਕਰਨ ਦੀ ਬਜਾਏ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਬਜਾਏ ਸਿਰਫ ਹੋਰਡਿੰਗਾਂ ਦੇ ਉੱਤੇ ਬੋਰਡਾਂ ਦੇ ਉੱਤੇ ਤੇ ਅਖਬਾਰਾਂ ਦੇ ਵਿੱਚ ਐਡਵਰਟਾਈਜ਼ਮੈਂਟਾਂ ਲਾ ਕੇ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇਕੱਠਾ ਕੀਤਾ ਖੂਨ ਪਸੀਨੇ ਦੀ ਕਮਾਈ ਕਰੋੜਾਂ ਰੁਪਈਏ ਉਹ ਖਰਚ ਕੀਤਾ ਗਿਆ ਤੇ ਜਦੋਂ ਅੱਜ ਸਾਡੇ ਮੁਲਾਜ਼ਮ ਇਸ ਖਿਲਾਫ ਰੋਸ ਪ੍ਰਗਟ ਕਰਨ ਆਏ ਸੀ ਤਾਂ ਅੱਜ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਸਾਡੀ ਇਹ ਵੱਡੀ ਜਮਹੂਰੀਅਤ ਕਹਾਉਣ ਵਾਲੀ ਇੱਥੋਂ ਦੀ ਇੰਡੀਆ ਸਰਕਾਰ ਪੰਜਾਬ ਸਰਕਾਰ ਅੱਜ ਇਹਨਾਂ ਨੇ ਉਸ ਜਮਹੂਰੀਅਤ ਦਾ ਘਾਣ ਕੀਤਾ ਸਾਡੇ ਮੁਲਾਜ਼ਮਾਂ ਨੂੰ ਸਾਨੂੰ ਆਪਣੀ ਆਵਾਜ਼ ਉਠਾਉਣ ਦਾ ਮੌਕਾ ਦੇਣ ਦੀ ਬਜਾਏ ਅੱਜ ਉਹਨਾਂ ਨੂੰ ਜਬਰੀ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਪਟਿਆਲੇ ਤੋਂ 25-30 ਕਿਲੋਮੀਟਰ ਸੋ ਮੈਂ ਇਸ ਪੰਜਾਬ ਸਰਕਾਰ ਦੀ ਸਖ਼ਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਮੰਗ ਕਰਦਾ ਵੀ ਜੋ ਤੁਸੀਂ ਪਹਿਲਾਂ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣ ਮੈਂ ਪੰਜਾਬ ਡਿਊਟੀ ਮੁਲਾਜ਼ਮ ਅਤੇ ਪੈਨਸ਼ਨਰ ਫਰੰਟ ਦੇ ਵੱਲੋਂ ਅੱਜ 26 ਜਨਵਰੀ ਦੇ ਗਣਤੰਤਰ ਦਿਵਸ ਦੇ ਉੱਪਰ ਮੁਲਾਜ਼ਮਾਂ ਦੇ ਨਾਲ ਅਤੇ ਪੈਨਸ਼ਨਰਾਂ ਦੇ ਨਾਲ ਜੋ ਪੰਜਾਬ ਸਰਕਾਰ ਨੇ ਬਹੁਤ ਧੱਕਾ ਕੀਤਾ ਹੈ ਪੇ ਕਮਿਸ਼ਨ ਦੇ ਵਿੱਚ ਬਹੁਤ ਵੱਡੀਆਂ ਤਰੁੱਟੀਆਂ ਨੇ ਜਿਹੜੀਆਂ ਕਿ ਅਜੇ ਤੱਕ ਦੂਰ ਨਹੀਂ ਕੀਤੀਆਂ ਹੈਗੀਆਂ ਅਜੇ ਤੱਕ ਪੈਨਸ਼ਨਰ ਨੂੰ ਪਿਛਲੇ ਕਈ ਸਾਲਾਂ ਤੋਂ ਜਿਹੜਾ DA ਸੀਗਾ ਉਹ ਵੀ ਦੱਬਿਆ ਹੋਇਆ ਅਤੇ ਜਿਹੜਾ ਹੁਣ ਨਵੀਂ ਸਰਕਾਰ ਨੇ ਪੇ ਕਮਿਸ਼ਨ ਦੇ ਮੁਤਾਬਕ ਉਹਦਾ ਜਿਹੜਾ DA ਦਿੱਤਾ ਉਹ ਵੀ ਇਹਨਾਂ ਨੇ ਬੜਾ ਨਿਗੁਣਾ ਜਿਹਾ DA ਦਿੱਤਾ ਜਿਹਦੇ ਨਾਲ ਕਿਹੜਾ ਉਹਦਾ ਕੋਈ ਵਾਧਾ ਨਹੀਂ ਹੋਇਆ ਇਸ ਸਮੇਂ ਪੰਜਾਬ ਦੇ ਜਿਹੜੇ ਸਾਰੇ ਪੈਨਸ਼ਨਰ ਨੇ ਜਿਹੜੇ ਕਿ ਸੀਨੀਅਰ ਪੈਨਸ਼ਨਰ ਨੇ ਉਹਨਾਂ ਨੂੰ ਕੋਈ ਵਾਧਾ ਨਾ ਹੋਣ ਕਾਰਨ ਕਰਕੇ ਉਹ ਬਹੁਤ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ ਦੂਜੇ ਪਾਸੇ ਇਸ ਉਮਰ ਦੇ ਉੱਪਰ ਜਦੋਂ ਮੁਲਾਜ਼ਮ ਨੇ ਜਿਹੜੇ ਆਪਣੀ ਅਖੀਰਲੇ ਸਮੇਂ ਦੇ ਵਿੱਚ ਸੇਵਾ ਕਰਦੇ ਨੇ ਤਾਂ ਉਸ ਸਮੇਂ ਉਹਨਾਂ ਨੂੰ ਨਿਗੁਣੀਆਂ ਪੈਨਸ਼ਨਰਾਂ ਦੇਣ ਦੇ ਨਾਲ ਉਹਨਾਂ ਨੂੰ ਬਹੁਤ ਸਮੱਸਿਆਵਾਂ ਸਾਹਮਣਾ ਪੈਂਦਾ ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਪੈਨਸ਼ਨਰ ਮੁਲਾਜ਼ਮ ਫਰੰਟ ਨੇ 26 ਜਨਵਰੀ ਦੇ ਹੜਦੇ ਮਨਪ੍ਰੀਤ ਬਾਦਲ ਜਿਹੜਾ ਕਿ ਪੰਜਾਬ ਦਾ ਖਾਲੀ ਪੀਪਾ ਮੰਤਰੀ ਸੀ ਕਹਿ ਦਈਏ ਜਿਸਨੇ ਸਾਰੀ 5 ਸਾਲਾਂ ਦੇ ਵਿੱਚ ਖਜ਼ਾਨਾ ਖਾਲੀ ਦਾ ਹੀ ਨਾਰਾ ਦਿੱਤਾ ਹੈ ਅਤੇ ਅਖੀਰਲੇ ਸਮੇਂ ਦੇ ਉੱਤੇ ਆ ਕੇ ਉਹਨੇ 32,000 ਕਰੋੜ ਦੇ ਝੂਠੇ ਲਾਰੇ ਲਾ ਕੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਅਤੇ ਇਸ ਧੋਖੇ ਦਾ ਜਵਾਬ ਲੋਕ ਇਸ 22 ਦੀਆਂ ਇਲੈਕਸ਼ਨਾਂ ਵਿੱਚ ਦੇਣ ਲਈ ਤਿਆਰ ਬੈਠੇ ਹਨ ਇਹ ਪੰਜਾਬ ਸਰਕਾਰ ਨੇ ਜਿਹੜਾ ਧੱਕਾ ਕੀਤਾ ਇਸ ਦਾ ਅਸੀਂ ਪੂਰ ਜ਼ੋਰ ਨਾਲ ਪੰਜਾਬ ਪੈਨਸ਼ਨ ਫਰੰਟ ਦੇ ਵੱਲੋਂ ਮੈਂ ਨਿਖੇਧੀ ਕਰਦਾ ਹਾਂ ਮੁਰਦਾਬਾਦ।